ਆ ਜਾਓ ਦੋਸਤੋ, ਦੋ ਮਿੰਟ ਹੱਸੀਏ। ਆ ਇੱਕ ਬੰਦਾ ਫੋਨ ਤੇ ਖੜਾ ਗੱਲ ਕਰੀ ਜਾਂਦਾ, ਪਿੱਛੇ ਦੀ ਜਨਾਨੀ ਖੜੀ ਆ, ਪਰ ਉਹਦੀ ਜਨਾਨੀ ਨੂੰ ਆ ਇੱਕ ਮੁੰਡਾ ਟੋਏ ਵਿੱਚ ਖਿੱਚ ਲੈਂਦਾ ਫੜ ਕੇ ਬਾਹੋਂ। ਇਹ ਆ ਦੇਖੋ, ਇਹ ਉਹ ਖਿੱਚ ਲਈ ਤੇ ਉਹ ਬੰਦੇ ਨੂੰ ਕਮਾਲ ਦੀ ਗੱਲ ਇਹ ਆ ਵੀ ਬਿਲਕੁਲ ਪਤਾ ਹੀ ਲੱਗ ਰਿਹਾ। ਹੈਰਾਨੀ ਵਾਲੀ ਵੀਡੀਓ ਦੇਖੋ, ਉਹ ਹੱਲਣ ਲੱਗ ਗਈ ਪਰਾਲੀ ਜੀ ਤੇ ਉਹ ਬੰਦਾ ਫੋਨ ਤੇ ਗੱਲ ਕਰਕੇ ਚੱਲਣ ਲੱਗਿਆ, ਪਰ ਆ ਜਨਾਨੀ ਪਿੱਛੇ ਰੌਲਾ ਪਾਉਣ ਲੱਗ ਗਈ ਉਹਨੂੰ ਫੋਨ ਤੇ। ਆ ਕੀ ਹੋ ਜਾਂਦਾ ਬਈ, ਉਹਨੂੰ ਸਿਰਫ ਹਜੇ ਆਵਾਜ਼ ਸੁਣ ਰਹੀ ਆ, ਇਹ ਨਹੀਂ ਪਤਾ ਲੱਗ ਰਿਹਾ ਵੀ ਕੀ ਹੋ ਰਿਹਾ, ਕਿੱਧਰ ਗਈ ਜਨਾਨੀ। ਅਤੇ ਲੈ ਇਹ ਲੱਗ ਗਿਆ ਪਤਾ, ਆਹ ਲੱਗ ਗਿਆ ਪਤਾ, ਆਹ ਹੋ ਗਿਆ ਹੈਰਾਨ। ਆਹ ਕੀ ਹੋ ਗਿਆ ਬਈ, ਇਹ ਤਾਂ ਕੁਛ ਗੜਬੜ ਹੋ ਗਈ। ਉਹ ਲੱਗ ਗਿਆ ਰੋੜੇ ਮਾਰਨ। ਆਹ ਕੀ ਹੋ ਗਿਆ, ਤਾਂ ਕੁਛ ਹੋਰ ਹੀ ਹੋਗਾ ਦੋਸਤੋ। ਉਹ ਖਿੱਚਣ ਲੱਗ ਗਿਆ ਫੜ ਕੇ ਬਾਹਾਂ 'ਚ ਖਾਜਾ, ਉਹ ਆ ਗਈ ਬਾਂਹ ਹੱਥ 'ਚ। ਜੇ ਮੱਝ ਨਹੀਂ ਸਮਾਉਂਦੇ ਹੁੰਦੇ ਉਹ ਕੰਮ ਜਿਹਾ ਹੋਣ ਲੱਗ ਗਿਆ। ਹੋ ਤਾਂ ਰਹੀ ਹੈ ਦੋਸਤੋ ਐਕਟਿੰਗ, ਪਰ ਐਕਟਿੰਗ ਵਿਚਾਰੇ ਦੇਸੀ ਕਰੀ ਜਾਂਦੇ ਨੇ। ਚਲੋ ਇੰਟਰਟੇਨਮੈਂਟ ਕਰ ਰਹੇ ਲੋਕਾਂ ਦਾ, ਸਾਰਿਆਂ ਦਾ, ਆਪਣੇ ਵਰਗਿਆਂ ਦਾ ਨਾ, ਜਿਹੜੇ ਦੇਖਦੇ ਆਪਾਂ ਸਾਰੇ ਸੋਸ਼ਲ ਮੀਡੀਆ 'ਤੇ। ਗਲਤ ਨਹੀਂ ਲੈ ਕੇ ਜਾਣੀ ਵੀਡੀਓ, ਲਾਸਟ ਦੇ ਵਿੱਚ ਤੁਹਾਨੂੰ ਪਤਾ ਲੱਗੂ ਕਿ ਕੀ ਮਟੀਰੀਅਲ ਆ। ਇਹ ਹਸਾਉਣ ਦੇ ਲਈ ਆ, ਸਿਰਫ ਇੱਕ ਕਮੇਡੀ ਕਲਿੱਪ ਤਿਆਰ ਕਰੀ ਗਈ ਨਾ ਰਲ ਕੇ ਸਾਰਿਆਂ ਨੇ। ਆਹ ਪਰ ਹੋ ਹੀ ਕੀ ਜਾਂਦਾ, ਆਹ ਇਹ ਨਹੀਂ ਸਮਝ ਆਉਂਦੀ, ਇਹ ਆਵਾਜ਼ਾਂ ਮਾਰ ਰਿਹਾ ਕਿਸੇ ਨੂੰ ਪਰ ਕੋਈ ਸੁਣ ਨਹੀਂ ਰਿਹਾ, ਨੇੜੇ ਤੇੜੇ ਕੋਈ ਹੈ ਨਹੀਂ ਗਾ। ਉਹ ਖਿੱਚਲਾ ਫੜ ਕੇ ਜ਼ੋਰ ਲਗਾ, ਜ਼ੋਰ ਲਾ ਨਹੀਂ ਰਿਹਾ ਵੈਸੇ, ਚੰਗੀ ਕਰੀ ਜਾਂਦਾ ਫਿਰ। ਕਮੈਂਟ ਜ਼ਰੂਰ ਕਰੋ ਦੋਸਤੋ ਵੀਡੀਓ ਚੰਗੀ ਲੱਗੀ ਹੋਵੇ। ਇਹ ਅਜੇ ਫਨੀ ਮੂਡ ਦੇ ਵਿੱਚ ਇਹ ਵੈਸੇ ਇੰਟਰਟੇਨਮੈਂਟ ਲਈ ਵੀਡੀਓ ਬਣਾਈ ਗਈ ਆ, ਇਹ ਕੋਈ ਜ਼ਿਆਦਾ ਸੀਰੀਅਸ ਨਹੀਂ ਲੈ ਕੇ ਇਹਨਾਂ ਨੂੰ। ਕਮੇਡੀ ਦੇ ਲਫਜ਼ ਐਸੇ ਹੁੰਦੇ ਨੇ, ਕਮੇਡੀ ਦੇਖਣ ਵਿੱਚ ਐਸੀ ਲੱਗਦੀ ਕੋਈ ਕੁਛ ਵੀ ਹੋਣਾ। ਆਪਣਾ ਕਪਿਲ ਸ਼ਰਮਾ ਸ਼ੋਅ ਵੀ ਤੁਸੀਂ ਦੇਖਦੇ ਹੋਣੇ, ਉਹਦੇ ਵਿੱਚ ਵੀ ਟੈਕਟ ਗੱਲਾਂ ਹੁੰਦੀਆਂ ਨੇ ਅਤੇ ਇਹ ਵੀ ਕੁਛ ਐਂਡ 'ਤੇ ਤੁਹਾਨੂੰ ਦਿਖਾਉਣਾ, ਐਵੇਂ ਕੁਛ ਕਰ ਰਹੇ ਨੇ ਕਮੇਡੀ ਐਂਡ 'ਤੇ ਕੁਛ ਹੋਰ ਬਣਦਾ। ਇਹ ਲਓ ਜੀ ਬਾਂਹ ਫੜ ਕੇ, ਬਦੋਨੇ ਬਾਂਹਾਂ ਫੜਦੇ ਆ, ਖਿੱਚ ਲਿਆ ਉਹਦਾ ਕਰਤਾ ਸੱਤਿਆ ਨਾਸ ਵਿਚਾਰੀ ਦਾ, ਉਹਦਾ ਉੱਠਿਆ ਵੀ ਨਹੀਂ ਜਾਂਦਾ। ਪਰਾਲੀ ਹੱਲਣ ਨੂੰ ਵੀ ਹੁਣ ਹਟੀ ਆ, ਇਹ ਹਜੇ ਵੀ ਹੱਲੀ ਜਾਂਦੀ ਆ। ਇਹ ਲੋ ਉਹਦਾ ਕਰਤਾ ਬੁਰਾ ਹਾਲ ਵਿਚਾਰੀ ਦਾ, ਇਹ ਲੱਤਾਂ ਫੜ ਕੇ, ਹਜੇ ਵੀ ਲੱਤਾਂ ਫੜ ਰੱਖੀਆਂ ਨੇ ਬੰਦੇ ਨੇ, ਖਿੱਚ ਲੀਆਂ ਉਹ ਤਾਂ ਗਈ ਉੱਠ ਕੇ ਉੱਧਰ, ਇਹ ਫੜ ਲਿਆ ਬੰਦੇ ਨੂੰ। ਉਹ ਦੇਖ ਇਹ ਉਹ ਦੜਾ ਕੇ ਭੱਜ ਗਿਆ। ਆ ਜਾਓ ਦੋਸਤੋ ਹੁਣ ਪਤਾ ਲੱਗੂ, ਦੇਖਦੇ ਲੋਕ ਉਹ ਹੈਗਾ ਜੀ ਮੁੰਡਾ, ਉਹ ਕੁੜੀ ਨਹੀਂ ਹੈ, ਜੇ ਇੰਟਰਟੇਨਮੈਂਟ ਦੇ ਲਈ ਹਸਾਉਣ ਦੇ ਲਈ ਵੀਡੀਓ ਬਣਾਈ ਆ ਵੀਰਾਂ ਨੇ, ਗਲਤ ਨਹੀਂ ਲੈ ਕੇ ਜਾਣੀ ਹੈ ਨਾ, ਅਤੇ ਕਮੇਡੀ ਵੀਡੀਓ ਬਣਾਈ ਆ ਹਸਾਉਣ ਦੀ ਕੋਸ਼ਿਸ਼ ਕੀਤੀ, ਉਹ ਕਰਤੀ ਸਟ੍ਰੇਟ। ਲਓ ਜੀ ਵੀਡੀਓ ਚੰਗੀ ਲੱਗੀ ਹੋਈ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰੋ ਤੁਹਾਡੀ ਰਾਇ ਕਿਵੇਂ ਆ, ਬੈਡ ਕਮੈਂਟ ਵੀਰ ਬਣ ਕੇ ਨਾ ਕਰਿਆ ਕਰੋ, ਸਿਰਫ ਇਹ ਇੰਟਰਟੇਨਮੈਂਟ ਲਈ ਵੀਡੀਓ ਨੇ। ਮਿਲਦੇ ਹਾਂ ਕਿਸੇ ਅਗਲੀ ਕਮੇਡੀ ਵੀਡੀਓ ਦੇ ਨਾਲ, ਥੈਂਕ ਯੂ ਜੀ।